ਆਪਣੇ ਅੰਦਰ ਝਾਤ ਮਾਰ ਕੇ ਦੇਖਣਾ ਕਿ ਮੇਰੇ ਅੰਦਰ ਜਿਹੜੇ ਅਵਗੁਣ ਕਿੰਨੇ ਹਨ। ਜਿਹੜਾ ਗੁਣ ਤਾਂ ਸਾਰਿਆਂ ਨੂੰ ਪਤਾ ਕਿ ਮੇਰੇ ਵਿੱਚ ਬੜੇ ਗੁਣ ਹੈਗੇ, ਗਿਆਨ ਨਹੀਂ ਵੀ ਉਹ ਵੀ ਇਹ ਤਾਂ ਚੀਜ਼ ਮੰਨਦਾ ਹੈ। ਪਰ ਜਦੋਂ ਕਿਸੇ ਨੂੰ ਸਮਝ ਆ ਜਾਂਦੀ ਫਿਰ ਮੈਂ ਨਾ ਹੀ ਪ੍ਰਭ ਸਭ ਕੁਛ ਤੇਰਾ, ਫਿਰ ਉਹਨੂੰ ਸਮਝ ਆਉਂਦੀ ਮੈਂ ਕੁਛ ਨਹੀਂ ਹੈਗਾ, ਸਾਰਾ ਕੁਛ ਤੇਰਾ ਹੀ ਹੈ। ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ, ਸਾਰਾ ਕੁਛ ਤੇਰਾ ਹੀ ਹੈ। ਜਦੋਂ ਸੌਂਪ ਦਿੱਤਾ ਫਿਰ ਪਤਾ ਲੱਗਾ ਮੇਰਾ ਤਾਂ ਕੁਛ ਹੈ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਜਗੁਣ, ਤਮ ਗੁਣ, ਸਤਗੁਣ, ਗੁਰਬਾਣੀ ਇਹਨਾਂ ਬਾਰੇ ਕੀ ਕਹਿੰਦੀ ਹੈ? ਇਹਨਾਂ ਗੁਣਾਂ ਦਾ ਜਿਹੜਾ ਪ੍ਰਭਾਵ ਆਪਣੇ ਮਨ 'ਤੇ ਪੈਂਦਾ ਹੈ ਉਹ ਜਿਹੜਾ ਦੇਖਣ ਵਾਲੀ ਚੀਜ਼ ਨਹੀਂ ਹੈ। ਪਰ ਫਿਰ ਵੀ ਜਦੋਂ ਕਿਸੇ 'ਤੇ ਕੋਈ ਗੁਣ ਭਾਰੀ ਹੁੰਦਾ ਹੈ ਤਾਂ ਉਹਦਾ ਅਸਰ ਨਜ਼ਰ ਆਉਂਦਾ ਹੈ। ਅਸਲ ਵਿੱਚ ਇਹ ਜਿਹੜੇ 3 ਗੁਣ ਹਨ ਇਹ ਅਵਗੁਣ ਹਨ। ਪਰ ਜਿੰਨਾ ਚਿਰ ਜਿਹੜਾ ਜੀਵ ਆਤਮਾ ਹੈ ਮਾਇਆ ਦੇ ਨਾਲ ਜੁੜਿਆ ਹੋਇਆ ਹੈ ਅਤੇ ਉਹ ਇਹਨਾਂ ਨੂੰ ਗੁਣ ਮੰਨਦਾ ਹੈ। ਕਦੇ ਬਹੁਤ ਜ਼ਿਆਦਾ ਗੁੱਸਾ ਅਤੇ ਕਦੇ ਬਿਲਕੁਲ ਸੁਸਤੀ, ਕਦੇ ਗੁੱਸੇ ਦਾ ਜਨੂੰਨ ਸਵਾਰ ਅਤੇ ਕਦੇ ਸ਼ਾਂਤੀ। ਗੁਰਬਾਣੀ ਸਮਝਾਉਂਦੀ ਹੈ ਕਿ ਸਾਡੇ ਇਹ ਸਾਰੇ ਸੁਭਾਅ 3 ਗੁਣਾਂ ਦੇ ਜਾਂ ਉਹਦੇ ਅਸਰ ਕਰਕੇ ਹਨ। ਇਹ ਉਹ ਤਾਕਤਾਂ ਹਨ ਜੋ ਸਾਡੀ ਜ਼ਿੰਦਗੀ ਦਾ ਰਸਤਾ ਤੈਅ ਕਰਦੀਆਂ ਹਨ। ਤ੍ਰੈਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਵਿਧੀ ਤਰੀਏ ਰੇ। ਘੂਮਨ ਘੇਰ ਅਗਾਹ ਗਾਖਰੀ, ਗੁਰ ਸ਼ਬਦੀ ਪਾਰ ਅਤਰੀਏ ਰੇ। ਖੋਜਤ ਖੋਜਤ ਖੋਜੀ ਵਿਚਾਰਿਓ, ਤਤ ਨਾਨਕ ਇਹ ਜਾਨਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਣਕ ਪਤੀ ਆਨਾ ਰੇ। 3 ਗੁਣ ਹਨ। ਇਹ ਜਿਹੜਾ ਬ੍ਰਹਮ ਦੀ ਮਾਇਆ ਹੈਗੀ ਆ ਉਹਦੀ ਬ੍ਰਹਮ ਦੀ ਮਾਇਆ ਕੀਤੀ ਹੋਈ ਹੈ। ਜਿਹੜਾ ਆਪਣਾ ਮੂਲ ਬ੍ਰਹਮ ਹੈ ਉਹਦਾ ਜਿਹੜਾ ਧਿਆਨ ਹੈ ਬ੍ਰਹਮਾ ਹੈ, ਉਹਦੇ ਵਿੱਚ ਮਾਇਆ ਦੀ ਇੱਛਾ ਪੈਦਾ ਹੋਈ ਹੈ। ਮਾਇਆ ਦੀ ਇੱਛਾ ਪੈਦਾ ਹੋਣ ਕਰਕੇ ਉਹਨੂੰ ਇਹ ਸਰੀਰ ਮਿਲਿਆ ਹੈ। ਹੁਣ ਉਹ ਸਰੀਰ ਮਿਲਣ ਤੋਂ ਬਾਅਦ ਅਤੇ ਜੇ ਇਹਨਾਂ 3 ਗੁਣਾਂ ਤੋਂ ਉੱਪਰ ਉੱਠੇਗਾ ਤਾਂ ਫਿਰ ਇਹਨਾਂ ਤੋਂ ਬਚ ਸਕਦਾ ਹੈ। ਪਰ ਕਿਉਂਕਿ ਇਹ 3 ਗੁਣ ਜਿਹੜੇ ਹੈਗੇ ਆ ਇਹ ਮਾਇਆ ਦਾ ਅਸਰ ਕਬੂਲ ਕਰਦੇ ਹਨ। ਜਿੰਨਾ ਚਿਰ ਆਪਾਂ 3 ਗੁਣਾਂ ਵਿੱਚ ਵਿਚਰਦੇ ਹਾਂ ਉਨਾ ਚਿਰ ਇਹ ਗੁਣ ਜਿਹੜੇ ਹੈਗੇ ਆਪਣੇ ਮਨ 'ਤੇ ਅਸਰ ਕਰਦੇ ਹਨ। ਅਸਲ ਵਿੱਚ ਇਹ ਅਵਗੁਣ ਹਨ ਅਤੇ ਇਹਨਾਂ ਨੂੰ ਕਿਹੜੀ ਵਿਧੀ ਨਾਲ ਤਰਿਆ ਜਾ ਸਕਦਾ ਹੈ? ਜਿਹੜੀ ਇਹ ਘੁੰਮਣ ਘੇਰ ਹੈਗੀ, ਜਿਵੇਂ ਘੁੰਮਣ ਘੇਰੀ ਵਿੱਚ ਜਿਵੇਂ ਜੀਵ ਫਸ ਜਾਂਦਾ ਹੈ, ਜਿਵੇਂ ਦਰਿਆਵਾਂ ਦੇ ਵਿੱਚ ਜਿੱਥੇ ਘੁੰਮਣ ਘੇਰੀ ਹੁੰਦੀ ਆ ਉੱਥੇ ਜੇ ਕੋਈ ਫਸ ਜਾਵੇ ਤਾਂ ਕਹਿੰਦੇ ਕਿ ਹੁਣ ਨਹੀਂ ਬਚ ਸਕਦਾ, ਇਹ ਘੁੰਮਣ ਘੇਰੀ ਵਿੱਚ ਫਸ ਗਿਆ ਹੈ। ਪਰ ਇਹ ਸੰਸਾਰ ਵਿੱਚ ਜਿਹੜੀ 3 ਗੁਣਾਂ ਵਾਲੀ ਮਾਇਆ ਹੈਗੀ ਆ ਇਹਦੇ ਵਿੱਚ ਜਿਹੜਾ ਜੀਵ ਆਤਮਾ ਫਸਿਆ ਹੈ ਗੁਰ ਸ਼ਬਦੀ ਪਾਰ ਅਤਰੀਏ ਰੇ। ਗੁਰਬਾਣੀ ਦੇ ਉਪਦੇਸ਼ ਨੂੰ ਲੈ ਲਵੇ, ਇਹਨੂੰ ਸਮਝ ਲਵੇ, ਫਿਰ ਉਹ ਜਿਹੜੀ ਸਮਝ ਮਿਲੀ ਹੈ ਉਹਨੂੰ ਆਪਣੇ ਮਨ 'ਤੇ ਲਾਗੂ ਕਰੇ ਤਾਂ ਇਹ ਇਹਦੇ ਵਿੱਚੋਂ ਪਾਰ ਲੰਘ ਸਕਦਾ ਹੈ। ਨਹੀਂ ਤਾਂ ਆਪਾਂ ਜਿੰਨੇ ਵੀ ਇਹ 3 ਅਵਗੁਣਾਂ ਵਿੱਚ ਫਸੇ ਹਾਂ ਇਹਨਾਂ ਨੂੰ ਹੀ ਗੁਣ ਮੰਨੀ ਜਾਂਦੇ ਹਾਂ। ਇਸ ਕਰਕੇ ਆਪਾਂ ਘੁੰਮਣ ਘੇਰੀ ਵਿੱਚ ਫਸੇ ਹੋਏ ਹਾਂ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਖੋਜ ਖੋਜ ਕੇ ਖੋਜੀਆਂ ਨੇ ਇਹ ਵਿਚਾਰ ਕੀਤਾ, ਇਹ ਸਿੱਟੇ 'ਤੇ ਪਹੁੰਚੇ ਹਨ। ਇਹ ਤੱਤ ਨੂੰ ਜਾਣਿਆ ਹੈ ਕਿ ਜਿਹੜਾ ਨਾਮ ਦਾ ਖਜ਼ਾਨਾ ਹੈ ਨਿਰਮੋਲਕ, ਜਿਹਦਾ ਕੋਈ ਮੁੱਲ ਨਹੀਂ ਹੈ, ਜੇ ਉਹ ਖਜ਼ਾਨਾ ਕਿਸੇ ਨੂੰ ਮਿਲ ਜਾਵੇ ਤਾਂ ਇਹ ਜਿਹੜਾ ਮਨ ਇਹ ਮਾਣਕ ਬਣ ਜਾਂਦਾ ਹੈ ਅਤੇ ਇਹ ਫਿਰ ਇਹ ਟਿਕ ਜਾਂਦਾ ਹੈ, ਮਾਇਆ ਦੀਆਂ ਇੱਛਾਵਾਂ ਨੂੰ ਤਿਆਗ ਦਿੰਦਾ ਹੈ। ਜਿਹੜੇ ਅਵਗੁਣਾਂ ਨੂੰ ਗੁਣ ਮੰਨਦਾ ਸੀ ਉਹਨਾਂ ਨੂੰ ਛੱਡ ਦਿੰਦਾ ਹੈ ਅਤੇ ਉਹਨਾਂ ਨੂੰ ਅਵਗੁਣ ਮੰਨ ਕੇ ਅੱਗੇ 4ਥੇ ਪਦ ਵਿੱਚ ਚਲਾ ਜਾਂਦਾ ਹੈ। ਪਰ ਸ਼ਰਤ ਇਹ ਹੈ ਕਿ ਜਿਹੜਾ ਨਾਮ ਦਾ ਖਜ਼ਾਨਾ ਇਹਨੂੰ ਮਿਲ ਜਾਵੇ, ਨਾਮ ਇਹਨੂੰ ਸਮਝ ਆ ਜਾਵੇ, ਇਹਨੂੰ ਪਤਾ ਲੱਗ ਜਾਏ ਕਿ ਜਿਹੜਾ ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋਂ ਦੇ ਦਰੜਾਏ, ਜਿਸੇ ਪ੍ਰਾਪਤੀ ਸੋਲ ਹੈ ਗੁਰ ਚਰਨੀ ਲਾਗੇ ਆਏ। ਹੁਣ ਜਿਹੜਾ ਗੁਰਬਾਣੀ ਦਾ ਉਪਦੇਸ਼ ਉਹਨੂੰ ਗਿਆਨ ਪਦਾਰਥ ਕਿਹਾ ਗਿਆ ਹੈ, ਇਹਨੂੰ ਦ੍ਰਿੜ ਕਰ ਲਵੇ ਅਤੇ ਹੁਕਮ ਅਨੁਸਾਰ ਚੱਲਣਾ ਸ਼ੁਰੂ ਕਰ ਦੇਵੇ ਤਾਂ ਇਹਨਾਂ ਜਿਹੜੇ ਅਵਗੁਣਾਂ ਤੋਂ ਇਹ ਬਚ ਸਕਦਾ ਹੈ। ਹੁਣ ਇਹਨਾਂ ਦੀ ਵਿਸਥਾਰ ਨਾਲ ਸਮਝਦੇ ਹਾਂ ਕਿ ਜਿਹੜੇ 3 ਗੁਣ ਜਿਹੜੇ ਹੈਗੇ ਆ ਹੈ ਤਾਂ ਅਵਗੁਣ ਹਨ, ਪਰ ਇਹਨਾਂ ਨੂੰ ਆਪਾਂ ਗੁਣ ਮੰਨਦੇ ਹਨ। ਉਹਨਾਂ ਦਾ ਜਿਹੜਾ ਕਿਵੇਂ ਉਹਨਾਂ ਨੂੰ ਸਮਝਣਾ ਹੈਗਾ। ਹੁਣ ਜਿਹੜੇ 3 ਗੁਣ ਹੈ ਗੁਰਬਾਣੀ ਦੱਸਦੀ ਹੈ ਕਿ 3 ਗੁਣ ਬ੍ਰਹਮ ਦੀ ਬਣਾਈ ਮਾਇਆ ਦਾ ਖੇਲ ਹਨ। ਇਹ 3 ਧਾਗੇ ਹਨ ਜਿਨ੍ਹਾਂ ਨਾਲ ਦੁਨੀਆ ਦਾ ਸਾਰਾ ਤਾਣਾ ਬਾਣਾ ਚੱਲਦਾ ਹੈ।
ਭਗਤ ਕਬੀਰ ਜੀ ਵੀ ਫਰਮਾਉਂਦੇ ਹਨ, ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚੀਨੇ, ਤਿੰਨ ਹੀ ਪਰਮ ਪਦ ਪਾਇਆ। ਹੁਣ ਇਹ ਜਿਹੜਾ ਰਜ ਗੁਣ ਹੈ, ਤਮ ਗੁਣ ਹੈ, ਸਤ ਗੁਣ ਹੈਗਾ, ਇਹ ਸਭ ਜਿਹੜੀ ਇਹ ਮਾਇਆ ਹੈਗੀ ਆ। ਪਰ ਜਿਹੜਾ ਚੌਥਾ ਪਦ ਹੈਗਾ ਉਹ ਜਿਹੜਾ ਤ੍ਰੈ ਗੁਣ ਮੇਟੇ ਖਾਈਏ ਸਾਰ। ਹੁਣ ਜਿਹੜਾ ਤਿੰਨਾਂ ਗੁਣਾਂ ਨੂੰ ਮੇਟ ਲੈਂਦਾ ਹੈ ਉਹਨੂੰ ਸਾਰ ਤੱਤ ਗੁਰਬਾਣੀ ਵਿੱਚੋਂ ਸਮਝ ਆਉਂਦਾ ਹੈਗਾ। ਅਤੇ ਜੋ ਨਰ ਚੀਨੇ ਜਿਹੜਾ ਇਸ ਗੱਲ ਨੂੰ ਸਮਝ ਲੈਂਦਾ ਹੈ, ਆਪਣੇ ਆਪੇ ਦੀ ਖੋਜ ਕਰ ਲੈਂਦਾ ਹੈ, ਉਹ ਪਰਮ ਪਦ ਨੂੰ ਪਾ ਲੈਂਦਾ ਹੈ। ਪਰ ਬਾਕੀ ਜਿਹੜੇ ਹੈਗੇ ਤੀਰਥ ਵਰਤ ਨੇਮ ਸੁਚ ਸੰਜਮ, ਸਦਾ ਰਹਿ ਨਿਕਾਮਾ, ਤ੍ਰਿਸ਼ਨਾ ਔਰ ਮਾਇਆ ਭ੍ਰਮ ਚੂਕਾ, ਚਿਤਵਤ ਆਤਮ ਰਾਮਾ। ਜਿਹੜਾ ਤੀਰਥ ਕਰਨੇ ਆ, ਵਰਤ ਕਰਨੇ ਆ, ਨੇਮ ਹੈਗਾ, ਇਹ ਸੁਚ ਸੰਜਮ ਆ, ਇਹਨਾਂ ਤੋਂ ਨਿਸ਼ਕਾਮਾ, ਕਰਮ ਕਰਤ ਹੋਏ ਨਿਸ਼ਕਰਮ, ਤਿਸ ਜਨ ਕਾ ਨਿਰਮਲ ਧਰਮ। ਕਰਮ ਕਰਦੇ ਹੋਏ ਸਮਝਣਾ ਕਿ ਜੋ ਕੁਛ ਪਰਮੇਸ਼ਰ ਕਰਵਾਉਂਦਾ ਹੈ ਆਪਾਂ ਜੀਵ ਉਹੀ ਕਰਦੇ ਹਨ, ਅਤੇ ਉਸ ਚੀਜ਼ ਨੂੰ ਲੈ ਕੇ ਜਿਹੜਾ ਚੱਲੇ ਨਿਸ਼ਕਾਮ ਸੇਵਾ ਕਰਦਾ ਹੈ, ਅਤੇ ਜਿਹੜਾ ਤ੍ਰਿਸ਼ਨਾ ਅਤੇ ਮਾਇਆ ਦਾ ਭਰਮ ਹੈਗਾ ਉਹਦਾ ਖਤਮ ਹੁੰਦਾ ਹੈ, ਅਤੇ ਉਹ ਆਤਮ ਜਿਹੜਾ ਰਾਮਾ ਹੈਗਾ, ਜਿਹੜਾ ਅੰਦਰ ਹਿਰਦੇ ਵਿੱਚ ਬੋਲਦਾ ਹੈ, ਉਹਨੂੰ ਸਮਝ ਲੈਂਦਾ ਹੈ। ਤਿੰਨ ਅਵਗੁਣ ਹੈਗੇ, ਇਹਨਾਂ ਤੋਂ ਉੱਪਰ ਉੱਠ ਜਾਂਦਾ ਹੈਗਾ। ਤਮੋ ਗੁਣ ਦੇ ਵਿੱਚ ਜਿਹੜਾ ਵਿਅਕਤੀ ਹੁੰਦਾ ਹੈ ਉਹਦੇ ਅੰਦਰ ਅਗਿਆਨਤਾ ਬਹੁਤ ਜ਼ਿਆਦਾ ਹੁੰਦੀ ਹੈ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉਂ ਸੋਇਓ, ਮਨੁੱਖ ਜਨਮ ਹੈ ਹਾਰਿਓ। ਜਿਹੜਾ ਧਰਮ ਨੂੰ ਵਿਸਾਰਿਆ ਹੋਇਆ ਹੈਗਾ, ਦੀਵਾਨਾ ਹੈਗਾ, ਮਾਇਆ ਦੇ ਕੰਮਾਂ ਵਿੱਚ ਲੱਗਿਆ ਹੋਇਆ ਹੈ। ਜਿਵੇਂ ਪਸ਼ੂ ਪੇਟ ਭਰਦਾ ਹੈਗਾ ਅਤੇ ਸੋਇਆ ਰਹਿੰਦਾ ਹੈ, ਜੇ ਇਹ ਸੱਚ ਨੂੰ ਨਹੀਂ ਸਮਝਦਾ ਤਾਂ ਇਹਦੀ ਹਾਲਤ ਇੱਦਾਂ ਹੀ ਹੈਗੀ ਵੀ ਜਿਵੇਂ ਪਸ਼ੂਆਂ ਨੇ ਖਾ ਲਿਆ ਪੀ ਲਿਆ ਅਤੇ ਬਸ ਆਪਣਾ ਟਾਈਮ ਪਾਸ ਕਰਦੇ ਹਨ। ਇਸ ਜੀਵਨ ਇਸੇ ਤਰ੍ਹਾਂ ਲੱਗ ਜਾਂਦਾ ਹੈ ਜਿਵੇਂ ਪੇਟ ਭਰਿਆ ਅਤੇ ਸੌਂ ਗਿਆ, ਅਤੇ ਜਿਹੜਾ ਮਨੁੱਖਾ ਜਨਮ ਹਾਰ ਜਾਂਦਾ ਹੈ। ਇਹ ਜਿਹੜੀ ਤਮੋਗੁਣ ਬਿਰਤੀ ਹੈਗੀ ਆ, ਇਹ ਜਿਹੜੀ ਆ ਹਨੇਰੇ ਅਤੇ ਅਗਿਆਨਤਾ ਜੜਤਾ ਦੀ ਨਿਸ਼ਾਨੀ ਹੈ। ਆਪਣੇ ਆਪ ਨੂੰ ਸਰੀਰੇ ਸਮਝਦਾ ਹੈਗਾ, ਜੜ ਬੁੱਧੀ ਸਮਝਦਾ ਹੈ, ਬੁੱਧੀ ਦਾ ਨੁਕਸਾਨ ਕਰਦੀ ਇਹ ਬਿਰਤੀ ਜਿਹੜੀ ਹੈਗੀ ਆ, ਇਹ ਸਾਨੂੰ ਹੇਠਾਂ ਵੱਲ ਖਿੱਚਦੀ ਹੈ। ਇਸ ਦੇ ਮੁੱਖ ਲੱਛਣ ਹੈਗੇ ਆਲਸ, ਗੁੱਸਾ, ਨਿਰਾਸ਼ਾ, ਨਫ਼ਰਤ, ਹਰ ਕੰਮ ਨੂੰ ਕੱਲ੍ਹ 'ਤੇ ਟਾਲਣਾ। ਤਮੋਗੁਣੀ ਬੰਦੇ ਦੀ ਸੋਚ ਨੈਗੇਟਿਵ ਹੁੰਦੀ ਹੈ, ਉਹ ਹਮੇਸ਼ਾ ਹੀ ਦੂਜਿਆਂ ਵਿੱਚ ਕਮੀਆਂ ਲੱਭਦਾ ਹੈ ਅਤੇ ਦੂਸਰਿਆਂ ਦੇ ਹੱਕ ਨੂੰ ਆਪਣਾ ਹੱਕ ਸਮਝਦਾ ਹੈ। ਚੰਗੇ ਮਾੜੇ ਦੀ ਪਛਾਣ ਗਵਾ ਬੈਠਦਾ ਹੈ। ਇਹ ਇੱਕ ਅਧਿਆਤਮਕ ਹਨੇਰਾ ਹੈ। ਆਤਮਾ ਵਿੱਚ ਜਿਹੜਾ ਹੈਗਾ ਇਹ ਬਹੁਤ ਵੱਡਾ ਅਵਗੁਣ ਹੈਗਾ। ਬ੍ਰਹਮਾ ਵੇਦ ਬਾਣੀ ਪ੍ਰਗਾਸੀ, ਮਾਇਆ ਮੋਹ ਪਸਾਰਾ, ਮਹਾਦੇਵ ਗਿਆਨੀ ਵਰਤੈ, ਕਰ ਆਪਣੇ ਤਾਮਸ ਬਹੁਤ ਅਹੰਕਾਰਾ। ਕਿ ਜਿਹੜੀ ਬ੍ਰਹਮੇ ਨੇ ਵੇਦਬਾਣੀ ਪ੍ਰਕਾਸ਼ ਕੀਤੀ ਹੈ, ਜਿਹੜਾ ਵੇਦਬਾਣੀ ਲਿਖੀ ਹੈਗੀ ਆ, ਉਹਦੇ ਵਿੱਚ ਮਾਇਆ ਦੇ ਨਾਲ ਮੋਹ ਦੇ ਦਾ ਪਸਾਰਾ ਇਹ ਸਾਰਾ ਹੈਗਾ, ਇਹਦੇ ਬਾਰੇ ਹੀ ਗਿਆਨ ਹੈਗਾ। ਤਾਂ ਜਿਹੜਾ ਮਹਾਦੇਵ ਹੈਗਾ, ਜਿਹੜਾ ਸ਼ਿਵ ਜੀ ਜਿਹਨੂੰ ਕਹਿੰਦੇ ਮਹਾਦੇਵ ਕੋ ਕਹਤ ਸਦਾ ਸ਼ਿਵ, ਨਿਰੰਕਾਰ ਕਾ ਚਿੰਤਨੇ ਭੈਵ। ਹੁਣ ਜਦੋਂ ਇਹਨਾਂ ਨੇ ਮਹਾਦੇਵ ਨੂੰ ਹੀ ਸਦਾ ਸ਼ਿਵ ਕਹਿ ਦਿੱਤਾ, ਜਦ ਕਿ ਮਹਾਦੇਵ ਜਿਹੜਾ ਸਦਾ ਸ਼ਿਵ ਨਹੀਂ ਹੈ, ਸ਼ਿਵਤਾ ਉਹਨੂੰ ਮੰਨ ਸਕਦੇ ਹਾਂ, ਕਿਉਂਕਿ ਮਹਾਦੇਵ ਗਿਆਨੀ ਉਹਨੂੰ ਕਿਹਾ ਗਿਆ ਵਰਤੇ। ਪਰ ਉਹਦੇ ਅੰਦਰ ਕੀ ਹੈਗਾ, ਹਿਰਦੇ ਵਿੱਚ ਕੀ ਹੈ, ਕਹਿੰਦੇ ਘਰ ਆਪਣੇ ਤਾਮਸ ਬਹੁਤ ਹੰਕਾਰ ਆ। ਉਹਦੇ ਹਿਰਦੇ ਦੇ ਵਿੱਚ ਤਾਮਸੀ ਗੁਣ ਹਾਵੀ ਹੈਗਾ ਅਤੇ ਅੰਦਰ ਬਹੁਤ ਹੰਕਾਰ ਹੈਗਾ, ਕ੍ਰੋਧੀ ਹੈਗਾ। ਅਤੇ ਜਿਹੜਾ ਬ੍ਰਹਮਾ ਦੀ ਵੇਦਬਾਣੀ ਵਿੱਚ ਇਹਦਾ ਪ੍ਰਕਾਸ਼ ਕੀਤਾ ਗਿਆ ਹੈ ਅਤੇ ਮਾਇਆ ਮੋਹ ਪਸਾਰੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਅਤੇ ਜਿਹੜਾ ਮਹਾਦੇਵ ਹੈ, ਜੇ ਕੋਈ ਵਿਅਕਤੀ ਗਿਆਨੀ ਹੁੰਦਿਆਂ ਹੋਇਆ ਵੀ ਉਹਦੇ ਅੰਦਰ ਹਿਰਦੇ ਵਿੱਚ ਤਾਮਸੀ ਗੁਣ ਹੈ ਵੀ ਹੈ ਤਾਂ ਉਹ ਹੰਕਾਰੀ ਹੈਗਾ। ਇਸੇ ਕਰਕੇ ਸੰਤਾਂ ਦਾ ਬਹੁਤੇ ਸੰਤ ਜਿਹੜੇ ਹੈਗੇ ਉਹ ਉੱਪਰੋਂ ਬੜਾ ਸ਼ਾਂਤੀ ਗੱਲ ਕਰਦੇ ਕਿ ਅਸੀਂ ਪਰਮੇਸ਼ਰ ਦੇ ਦਾਸ ਹੈਗੇ ਆ, ਪਰ ਜਦੋਂ ਕੋਈ ਛੋਟੀ ਮੋਟੀ ਗੱਲ ਹੁੰਦੀ ਤਾਂ ਗੁੱਸਾ ਤੋਂ ਪਤਾ ਲੱਗਦਾ ਕਿ ਤਾਂ ਭਾਵੜ ਦਾਸ ਹੈਗੇ ਆ। ਰਜੋ ਗੁਣ ਕਬੂ ਜੀੜਾ ਊਬ ਚੜ੍ਹਤ ਹੈ, ਕਬੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਜਿਹੜਾ ਰਜੋਗੁਣ 'ਚ ਵਿਅਕਤੀ ਹੁੰਦਾ ਉਹ ਨਿਊਟਰਲ ਟਾਈਪ ਹੁੰਦਾ ਹੈਗਾ। ਉਹਨੂੰ ਡਿਪੈਂਡ ਕਰਦਾ ਕਿੱਦਾਂ ਦਾ ਗਿਆਨ ਮਿਲਦਾ, ਜਿੱਦਾਂ ਦੀ ਸੰਗਤ ਮਿਲਦੀ ਹੈਗੀ ਉੱਦਾਂ ਦਾ ਉਹ ਅਸਰ ਕਬੂਲ ਕਰ ਲੈਂਦਾ। ਜੇ ਤਾਂ ਉਹਨੂੰ ਸੱਚ ਦੀ ਸੰਗਤ ਮਿਲ ਜਾਵੇ ਤਾਂ ਉਹ ਸੱਚ ਵਾਲੇ ਪਾਸੇ ਲੱਗ ਸਕਦਾ ਹੈਗਾ,
ਤੇ ਜੇ ਕਿਤੇ ਝੂਠ ਦੀ ਸੰਗਤ ਮਿਲ ਜਾਏ ਤਾਂ ਉਹ ਝੂਠ ਵਾਲੇ ਪਾਸੇ ਤੁਰ ਪੈਂਦਾ ਹੈਗਾ। ਇਸ ਤਰ੍ਹਾਂ ਜਿਹੜਾ ਉਹਦਾ ਜੀਅ ਹੈਗਾ ਕਦੀ ਉੱਪਰ ਚੜ੍ਹ ਜਾਂਦਾ ਤੇ ਕਦੀ ਬਿਲਕੁਲ ਥੱਲੇ ਉਹਦੀ ਬਿਰਤੀ ਗਿਰ ਜਾਂਦੀ ਹੈਗੀ ਆ, ਕਿਉਂਕਿ ਜੀਅ ਅੰਦਰ ਹਿਰਦੇ ਦੇ ਵਿੱਚ ਲੋਭ ਹੈਗਾ। ਇਸ ਕਰਕੇ ਉਹਦਾ ਜਿਹੜਾ ਮਨ ਹੈਗਾ ਉਹ ਥਿਰ ਨਹੀਂ ਰਹਿੰਦਾ ਤੇ ਚਾਰੇ ਕੁੰਡਾਂ ਵਿੱਚ ਲੱਭਦਾ ਰਹਿੰਦਾ ਹੈਗਾ ਵੀ ਕਿਸੇ ਪਾਸੇ ਉਹ ਸੱਚ ਮਿਲੇ, ਪਰ ਉਹ ਸੱਚ ਨੂੰ ਨਾ ਸਮਝਣ ਕਰਕੇ ਉਹ ਇੱਧਰ ਉੱਧਰ ਭਟਕਦਾ ਫਿਰਦਾ ਹੈਗਾ। ਰਜੋਗੁਣ ਦੇ ਵਿੱਚ ਜ਼ਿਆਦਾਤਰ ਜਿਹੜੀ ਬਿਰਤੀ ਹੈਗੀ ਆ ਉਹਦੇ ਅੰਦਰ ਵੀ ਕ੍ਰੋਧ ਵੀ ਹੁੰਦਾ ਹੈਗਾ, ਤੇ ਹੋਂ ਵਿੱਚ ਸਚਿਆਰ, ਹੋਂ ਵਿੱਚ ਕੁੜਿਆਰ, ਹੋਂ ਵਿੱਚ ਪਾਪ ਪੁੰਨ ਵਿਚਾਰ। ਕਿਉਂਕਿ ਹਉਮੈ ਦੇ ਵਿੱਚ ਹੋਣ ਕਰਕੇ ਉਹ ਕਦੀ ਸੱਚਾ ਬਣ ਜਾਂਦਾ, ਸੱਚ ਦੀਆਂ ਬਹੁਤੀਆਂ ਗੱਲਾਂ ਕਰਦਾ ਹੈਗਾ, ਕਦੀ ਝੂਠ ਦੀਆਂ ਗੱਲਾਂ ਕਰਨ ਲੱਗ ਜਾਂਦਾ ਹੈ, ਕਦੀ ਪਰਮੇਸ਼ਰ ਦੇ ਹੁਕਮ ਦੀ ਗੱਲ ਕਰਦਾ ਕਿ ਹੁਕਮ ਵੀ ਚੱਲਣਾ ਚਾਹੀਦਾ ਹੈ, ਕਦੀ ਆਪਣੀ ਮਨਮਰਜ਼ੀ ਦੀ ਗੱਲ ਕਰਦਾ ਹੈ। ਰਜੋਗੁਣੀ ਗੁਣ ਔਗੁਣ ਹੈਗਾ, ਇਹਦੇ ਵਿੱਚ ਜਿਹੜਾ ਅੰਦਰ ਕ੍ਰੋਧ ਵੀ ਹੁੰਦਾ ਹੈ। ਇਹ ਦੁਨਿਆਵੀ ਇੱਛਾਵਾਂ, ਲਾਲਚ, ਹੰਕਾਰ ਤੇ ਬੇਚੈਨੀ ਦਾ ਸੋਮਾ ਵੀ ਹੈਗਾ। ਰਜੋਗੁਣੀ ਬੰਦਾ ਹਮੇਸ਼ਾ ਪੈਸੇ, ਤਾਕਤ ਤੇ ਮਸ਼ਹੂਰੀ ਦੇ ਪਿੱਛੇ ਦੌੜਦਾ ਹੈਗਾ, ਪਰ ਕਦੇ ਸੰਤੁਸ਼ਟ ਨਹੀਂ ਹੁੰਦਾ। ਉਸਦੇ ਅੰਦਰ ਮੈਂ ਇਹ ਕੀਤਾ, ਇਸੇ ਕਰਕੇ ਜਬ ਜਾਣੇ ਮੈਂ ਕੁਛ ਕਰਤਾ, ਤਬ ਲਗ ਗਰਭ ਜੌਨ में ਫਿਰਤਾ। ਜਿੰਨਾ ਚਿਰ ਮੰਨਦਾ ਹੈ ਕਿ ਮੈਂ ਕੁਛ ਕਰਦਾ ਹਾਂ, ਉਨੀ ਦੇਰ ਗਰਭ ਜੂਨ ਵਿੱਚ ਫਿਰਦਾ ਰਹਿੰਦਾ ਹੈ। ਮੇਰੇ ਕੋਲ ਇਹ ਹੈ, ਇਹ ਵਾਲੀ ਬਿਰਤੀ ਹੁੰਦੀ ਹੈ ਤੇ ਹਉਮੈ ਬਹੁਤ ਹੁੰਦੀ ਹੈ। ਇਹ ਔਗੁਣ ਜਿਹੜਾ ਹੈਗਾ ਬਾਹਰੋਂ ਸਭ ਕੁਝ ਗਵਾ ਦਿੰਦਾ ਹੈ, ਪਰ ਅੰਦਰ ਦੀ ਸ਼ਾਂਤੀ ਖੋਹ ਦਿੰਦਾ ਹੈਗਾ। ਹੁਣ ਰਜਗੁਣ ਤੋਂ ਬਾਅਦ ਅੱਗੇ ਆਉਂਦਾ ਹੈਗਾ ਸਤੋਗੁਣ। ਸਤੋਗੁਣ ਬਿਰਤੀ ਜਿਹੜੀ ਹੈਗੀ ਆ ਉਹ ਵੀ ਅਗਿਆਨਤਾ ਦੇ ਵਿੱਚ ਹੀ ਹੈਗੀ ਆ, ਪਰ ਉਹ ਅਗਿਆਨਤਾ ਤੋਂ ਚਾਨਣ ਵੱਲ ਜਾਣ ਵਾਲੀ ਬਿਰਤੀ ਹੈ। ਇੱਕ ਸੋਨੇ ਦੀ ਜੰਜੀਰ ਵਾਂਗੂ ਹੈ। ਸਤੋਗੁਣ ਵਿੱਚ ਚਾਨਣ ਅਤੇ ਸੰਤੁਲਨ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਇਸ ਵਿੱਚ ਥੋੜ੍ਹੀ ਸ਼ਾਂਤੀ ਵੀ ਹੁੰਦੀ ਹੈ, ਦਇਆ ਵੀ ਹੁੰਦੀ, ਗਿਆਨ ਵੀ ਹੁੰਦਾ, ਨੇਕੀ ਵੀ ਹੁੰਦੀ ਹੈ। ਸਤੋਗੁਣੀ ਵਿਅਕਤੀ ਗਿਆਨ ਹਾਸਲ ਕਰਦਾ ਹੈ, ਸੇਵਾ ਕਰਦਾ ਹੈ, ਪਰ ਉਸਨੂੰ ਇਹ ਸਮਝ ਨਹੀਂ ਹੁੰਦੀ ਕਿ ਗੁਰ ਕੀ ਸੇਵਾ ਸ਼ਬਦ ਵਿਚਾਰ ਹਉਮੈ ਮਾਰੇ ਕਰਨੀ ਸਾਰ। ਕਿ ਜਿਹੜੀ ਗੁਰ ਕੀ ਸੇਵਾ ਜਿਹੜੀ ਹੈਗੀ ਆ ਉਹ ਜੋੜਿਆਂ ਦੀ ਸੇਵਾ, ਲੰਗਰ ਦੀ ਸੇਵਾ, ਹੋਰ ਜਿੰਨੀਆਂ ਵੀ ਇਹ ਸੇਵਾਵਾਂ ਸੰਸਾਰ ਵਿੱਚ ਜੀਵ ਕਰਦਾ ਹੈ, ਉਹਨਾਂ ਸਾਰੀਆਂ ਸੇਵਾ ਤੋਂ ਜਿਹੜੀ ਸ੍ਰੇਸ਼ਟ ਸੇਵਾ ਹੈਗੀ ਉਹ ਆਪਣੇ ਮੂਲ ਦੀ ਸੇਵਾ ਹੈਗੀ ਹੈ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ। ਹਰ ਸੇਵਾ ਤੇ ਮਨ ਚਿੰਧਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਈ। ਕਿਉਂਕਿ ਜਿਹੜੀਆਂ ਹੋਰ ਸੇਵਾਵਾਂ ਹਨ ਉਹਦੇ ਨਾਲ ਜਿਹੜਾ ਹੈਗਾ ਅਕਲ ਨਹੀਂ ਵੱਧਦੀ, ਜਿਹੜੀ ਬੁੱਧ ਆ ਜਾਂ ਜੋਤ ਆ ਉਹਦਾ ਸਮਝ ਨਹੀਂ ਆਉਂਦੀ। ਕੋ ਪਾਵੇ ਤਿਲ ਕਾ ਮਾਨ। ਹੁਣ ਜੇ ਕੋਈ ਤਿਲ ਜਿੰਨੀ ਵੀ ਕੋਈ ਸੇਵਾ ਕਰਦਾ ਤਾਂ ਉਹਦੇ ਨਾਲ ਹੀ ਉਹਦੇ ਅੰਦਰ ਹੰਕਾਰ ਪੈਦਾ ਹੋ ਜਾਂਦਾ ਹੈ। ਇਸ ਤਰ੍ਹਾਂ ਜਿਹੜੀ ਹੈਗੀ ਆ ਇਹ ਸਤੋਗੁਣ ਵਾਲੀ ਇੱਕ ਡੂੰਘੀ ਖਾਈ ਹੈਗੀ ਆ, ਤੇ ਜੇ ਇਹਦੇ ਵਿੱਚੋਂ ਨਿਕਲਣਾ ਹੈਗਾ ਤੇ ਫਿਰ ਉਹ ਇਸ ਖਾਈ ਨੂੰ ਜੇ ਤਾਂ ਗੁਰਬਾਣੀ ਦਾ ਗਿਆਨ ਲੈਂਦਾ ਹੈ, ਸੁਣਦਾ ਹੈ, ਸਮਝਦਾ ਹੈ ਤੇ ਉਹਨੂੰ ਆਪਣੇ ਮਨ 'ਤੇ ਲਾਗੂ ਕਰਦਾ ਹੈ, ਹੁਕਮ ਵਿੱਚ ਚੱਲਦਾ ਹੈ, ਤਾਂ ਉਹ ਇਹ ਖਾਈ ਤੋਂ ਲੰਘ ਜਾਂਦਾ ਹੈ। ਨਹੀਂ ਤਾਂ ਆਮ ਤੌਰ 'ਤੇ ਜਿੰਨੇ ਵੀ ਬੰਦੇ ਹੈਗੇ ਆ, ਜਦੋਂ ਕੋਈ ਸਤੋਗੁਣੀ ਅਵਸਥਾ ਵਿੱਚ ਹੁੰਦਾ ਹੈਗਾ ਤੇ ਲੋਕ ਉਹਦੀ ਪ੍ਰਸ਼ੰਸਾ ਕਰਨੀ ਸ਼ੁਰੂ ਕਰ ਦਿੰਦੇ ਹਨ ਤੇ ਉਹਨੂੰ ਲੱਗਦਾ ਕਿ ਮੈਂ ਜਿੱਥੇ ਪਹੁੰਚਣਾ ਸੀ ਪਹੁੰਚ ਗਿਆ। ਇਸ ਕਰਕੇ ਜਿੰਨੇ ਵੀ ਸੰਤ ਹੈਗੇ ਆ ਜਾਂ ਹੋਰ ਵੱਡੇ ਵੱਡੇ ਧਾਰਮਿਕ ਵਿਅਕਤੀ ਹੁੰਦੇ ਆ ਉਹ ਇਸੇ ਖਾਈ ਵਿੱਚ ਫਸ ਕੇ ਰਹਿ ਜਾਂਦੇ ਹਨ। ਤੇ ਕਿਉਂਕਿ ਇਸ ਨੂੰ ਗੁਰਬਾਣੀ ਇੱਕ ਬੰਧਨ ਮੰਨਦੀ ਹੈ, ਸੋਨੇ ਦੀ ਜੰਜੀਰ ਵਾਂਗੂ ਮੰਨਦੀ ਹੈ, ਕਿਉਂਕਿ ਇਸ ਦੇ ਨਾਲ ਚੰਗੇ ਹੋਣ ਦਾ ਹੰਕਾਰ ਪੈਦਾ ਹੁੰਦਾ ਹੈ ਕਿ ਮੈਂ ਕਿੰਨਾ ਗਿਆਨੀ ਹੈ, ਮੇਰੀ ਸੋਚ ਕਿੰਨੀ ਚੰਗੀ ਹੈ। ਤੇ ਇਹ ਜਿਹੜਾ ਬੰਧਨ ਹੈਗਾ ਇਹ ਜੀਵ ਆਤਮਾ ਨੂੰ ਮਾਇਆ ਵਿੱਚ ਬੰਨ੍ਹ ਕੇ ਰੱਖਦਾ ਹੈਗਾ। ਇਹਨਾਂ ਤੋਂ ਜਿਹੜਾ ਪਾਰ ਹੈਗਾ ਉਹ ਹੈਗਾ ਚੌਥਾ ਪਦ। ਜਦੋਂ ਕਿਸੇ ਨੂੰ ਸਮਝ ਆਉਂਦੀ ਕਿ ਜਿਹੜੇ ਤਿੰਨ ਅਵਗੁਣ ਹਨ, ਗੁਣ ਨਹੀਂ ਹਨ, ਤੇ ਉਹ ਫਿਰ ਇਹਨਾਂ ਤੋਂ ਅੱਗੇ ਲੰਘ ਜਾਂਦਾ, ਫਿਰ ਉਹ ਚੌਥੇ ਪਦ ਨੂੰ ਪਾ ਲੈਂਦਾ ਹੈ। ਫਰੀਦਾ ਕਾਲੇ ਮੈਡੇ ਕੱਪੜੇ, ਕਾਲਾ ਮੈਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਬਾਬਾ ਫਰੀਦ ਜੀ ਦਾ ਵੀ ਇਹ ਵਚਨ ਹੈ ਕਿ ਸਾਡੇ ਕਾਲੇ ਕੱਪੜੇ ਹੈਗੇ ਆ ਤੇ ਕਾਲਾ ਹੀ ਵੇਸ ਹੈਗਾ, ਤੇ ਕਹਿੰਦੇ ਅਸੀਂ ਗੁਨਾਹਾਂ ਦੇ ਭਰੇ ਹੋਏ ਹਾਂ, ਪਰ ਲੋਕ ਸਾਨੂੰ ਦਰਵੇਸ਼ ਕਹਿੰਦੇ ਹਨ। ਹੁਣ ਇਸ ਜਦੋਂ ਉਹਨਾਂ ਨੂੰ ਸਮਝ ਆਈ ਕਿ ਜਿਹੜੇ ਤਿੰਨ ਤਾਂ ਅਵਗੁਣ ਹੈਗੇ ਆ,
ਕਿਉਂਕਿ ਕੱਪੜਾ ਜਿਹੜਾ ਹੈਗਾ ਗੁਰਬਾਣੀ ਅਨੁਸਾਰ ਕੱਪੜਾ ਜਿਹੜਾ ਇਹ ਆਤਮਾ ਦੇ ਉੱਤੇ ਜਿਹੜਾ ਫਿਜ਼ੀਕਲ ਬਾਡੀ ਉਹਨੂੰ ਗੁਰਬਾਣੀ ਕੱਪੜਾ ਮੰਨਦੀ ਹੈ। ਪਰ ਜਦੋਂ ਆਪਾਂ ਉਸ ਕੱਪੜੇ ਨੂੰ ਛੱਡ ਕੇ ਸਰੀਰ ਦੇ ਉੱਪਰ ਕੱਪੜਾ ਪਾਇਆ ਹੁੰਦਾ ਹੈ ਫਿਜ਼ੀਕਲ ਬਾਡੀ ਤੇ ਉਹਨੂੰ ਕੱਪੜਾ ਮੰਨ ਲਿਆ ਤਾਂ ਫਿਰ ਜਿਹੜੇ ਇਹ ਅਵਗੁਣ ਹੈ ਗੁਣ ਮੰਨ ਲੈ ਤੇ ਉਹ ਫਿਰ ਉਹ ਦੇਖਣ ਵਾਲਾ ਤਾਂ ਜਦੋਂ ਕੋਈ ਚੋਲਾ ਪਾਇਆ ਹੁੰਦਾ ਜਾਂ ਧਾਰਮਿਕ ਕੰਮ ਕਰਦਾ ਕਹਿੰਦਾ ਬੜਾ ਇਹ ਧਾਰਮਿਕ ਪੁਰਸ਼ ਹੈਗਾ, ਪਰ ਉਹ ਤਾਂ ਅਗਿਆਨਤਾ ਨਾਲ ਭਰਿਆ ਹੈਗਾ ਕਿਉਂਕਿ ਉਹ ਮੰਨਦਾ ਕਿ ਮੈਂ ਕੁਛ ਕਰ ਸਕਦਾ। ਇਹੀ ਤਾਂ ਸਭ ਤੋਂ ਵੱਡਾ ਜਿਹੜਾ ਹੰਕਾਰ ਹੈ ਜਾਂ ਔਗੁਣ ਹੈਗਾ। ਇਸ ਤਰ੍ਹਾਂ ਇਹ ਜਿਹੜੇ ਔਗੁਣਾਂ ਨੂੰ ਜਦੋਂ ਸਮਝ ਲੈਂਦਾ ਹੈ ਕਿ ਭਾਈ ਜਿਹੜੇ 3 ਗੁਣ ਆਪਾਂ ਮੰਨੇ ਹੋਏ ਹਨ ਇਹ ਤਾਂ ਅਵਗੁਣ ਹਨ ਤੇ ਫਿਰ ਇਹਨਾਂ ਤੋਂ ਉੱਪਰ ਫਿਰ ਸੋਚਦਾ ਵੀ ਹੁਣ ਇਹਨਾਂ ਤੋਂ ਅੱਗੇ ਕੀ ਹੈਗਾ। ਫਿਰ ਜਦੋਂ ਅੱਗੇ ਜਾਣ ਦੇ ਲਈ ਜਿਹੜਾ ਗੁਰਬਾਣੀ ਵਿੱਚ ਜਿਹੜਾ ਉਪਦੇਸ਼ ਹੈਗਾ ਉਹਨੂੰ ਸਮਝਣਾ ਜ਼ਰੂਰੀ ਹੁੰਦਾ ਹੈ। ਜਿਹੜਾ ਸਮਝ ਲੈਂਦਾ ਹੈ ਫਿਰ ਉਹਨੂੰ ਫਿਰ ਅੱਗੇ ਸਮਝ ਮਿਲਦੀ ਹੈ। 3 ਗੁਣ ਮੇਟੇ ਖਾਈਏ ਸਾਰ। ਜਦੋਂ ਆਪਾਂ 3 ਗੁਣਾਂ ਨੂੰ ਮੇਟ ਦਿੰਦੇ ਹਾਂ ਉਹਨਾਂ ਨੂੰ ਸਮਝ ਲੈਂਦੇ ਭਾਈ ਇਹ ਤਾਂ ਔਗੁਣ ਹੈ ਕਿਉਂਕਿ ਮੈਂ ਆਪਣੇ ਆਪ ਨੂੰ ਸਰੀਰ ਸਮਝਦਾ ਸੀ, ਸਰੀਰ ਨਾਲ ਜਿਹੜਾ ਵੀ ਕੰਮ ਕਰਦਾ ਸੀ ਉਹਨੂੰ ਮੈਂ ਗੁਣ ਮੰਨੀ ਜਾਂਦਾ ਸੀ ਜਦ ਕਿ ਉਹ ਔਗੁਣ ਸੀਗਾ। ਜਦੋਂ ਇਹਦੀ ਸਮਝ ਆਉਂਦੀ ਹੈ ਫਿਰ ਉਹ ਤਿੰਨਾਂ ਤੋਂ ਪਾਰ ਦੀ ਅਵਸਥਾ, ਫਿਰ ਮੁਕਤੀ ਕਿਵੇਂ ਮਿਲੇ ਇਸ ਦੇ ਜਵਾਬ ਨੂੰ ਜਿਹੜਾ ਚੌਥਾ ਪਦ ਜਾਂ ਤੁਰੀਆ ਪਦ ਅਵਸਥਾ ਕਹਿੰਦੀ ਹੈ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਇਸ ਅਵਸਥਾ ਵਿੱਚ ਇਨਸਾਨ ਇਹ 3 ਗੁਣਾਂ ਦੀ ਖੇਡ ਨੂੰ ਸਮਝ ਜਾਂਦਾ ਹੈ ਪਰ ਉਹਨਾਂ ਦੇ ਅਸਰ ਤੋਂ ਆਜ਼ਾਦ ਰਹਿਣ ਦੀ ਕੋਸ਼ਿਸ਼ ਕਰਦਾ ਹੈ। ਗੁਣ ਦੀ ਅਸਲ 'ਚ ਅਵਗੁਣ ਹੈ। ਇਹਨਾਂ ਤੋਂ ਫਰੀ ਰਹਿਣਾ ਜਾਂ ਇਹਨਾਂ ਤੋਂ ਆਜ਼ਾਦ ਰਹਿਣਾ ਸਿਰਫ ਹੁਕਮ ਵਿੱਚ ਚੱਲ ਕੇ ਹੀ ਇਹ ਸੰਭਵ ਹੈਗਾ। ਇਸ ਅਵਸਥਾ ਤੱਕ ਪਹੁੰਚਣ ਦਾ ਰਾਹ ਗੁਰੂ ਦੀ ਕਿਰਪਾ ਨਾਲ ਹੁਕਮ ਵਿੱਚ ਚੱਲਣਾ, ਨਿਸ਼ਕਾਮ ਸੇਵਾ ਕਰਨੀ ਭਾਵ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਨੀ, ਉਹਦੇ ਵਿੱਚ ਜਿਹੜੀ ਸਮਝ ਆਉਣੀ ਉਹ ਦੂਸਰਿਆਂ ਨੂੰ ਉਹਦੇ ਵਿੱਚ ਸਮਝਾਉਣ ਵਿੱਚ ਹੈਲਪ ਕਰਨੀ ਜੇ ਕਿਸੇ ਨੂੰ ਕੋਈ ਜ਼ਰੂਰਤ ਹੋਵੇ, ਅਤੇ ਆਪਣੇ ਹਉਮੈ ਦਾ ਤਿਆਗ ਕਰਨਾ, ਆਪਣੇ ਅੰਦਰ ਝਾਤ ਮਾਰ ਕੇ ਦੇਖਣਾ ਕਿ ਮੇਰੇ ਅੰਦਰ ਜਿਹੜੇ ਅਵਗੁਣ ਕਿੰਨੇ ਹਨ। ਜਿਹੜਾ ਗੁਣ ਤਾਂ ਸਾਰਿਆਂ ਨੂੰ ਪਤਾ ਕਿ ਮੇਰੇ ਵਿੱਚ ਬੜੇ ਗੁਣ ਹੈਗੇ, ਗਿਆਨ ਨਹੀਂ ਵੀ ਉਹ ਵੀ ਇਹ ਤਾਂ ਚੀਜ਼ ਮੰਨਦਾ ਹੈ, ਪਰ ਜਦੋਂ ਕਿਸੇ ਨੂੰ ਸਮਝ ਆ ਜਾਂਦੀ ਫਿਰ ਮੈਂ ਨਾ ਹੀ ਪ੍ਰਭ ਸਭ ਕੁਛ ਤੇਰਾ, ਫਿਰ ਉਹਨੂੰ ਸਮਝ ਆਉਂਦੀ ਮੈਂ ਕੁਛ ਨਹੀਂ ਹੈਗਾ, ਸਾਰਾ ਕੁਛ ਤੇਰਾ ਹੀ ਹੈ। ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਹੁਣ ਜਿਹੜਾ ਤੇਰਾ ਸਾਰਾ ਕੁਛ ਤੇਰਾ ਹੀ ਹੈ ਜਦੋਂ ਸੌਂਪ ਦਿੱਤਾ ਫਿਰ ਪਤਾ ਲੱਗਾ ਮੇਰਾ ਤਾਂ ਕੁਛ ਹੈ ਹੀ ਨਹੀਂ। ਦਾਤ ਜੋਤ ਸਭ ਸੂਰਤ ਤੇਰੀ ਬਹੁਤ ਸਿਆਣਪ ਹਉਮੈ ਮੇਰੀ। ਹੁਣ ਜਿਹੜੀਆਂ ਇਹ ਦਾਤ ਹੈਗੀ ਹੈ, ਜਿਹੜਾ ਫਿਜ਼ੀਕਲ ਬਾਡੀ ਮਿਲਿਆ ਪਰਮੇਸ਼ਰ ਦੀ ਦਾਤ ਹੈਗੀ ਆ, ਵਿੱਚ ਉਹਦੀ ਜੋਤ ਹੈਗੀ ਆ ਤੇ ਸੂਰਤ ਵੀ ਉਹਦੀ ਹੈਗੀ ਆ। ਹੁਣ ਅਸਲ ਵਿੱਚ ਜਿਹੜਾ ਆਪਣਾ ਹੈ ਉਹ ਹੈਗੀ ਬਹੁਤ ਸਿਆਣਪ ਤੇ ਹਉਮੈ, ਉਹ ਆਪਣੀ ਹੈਗੀ ਆ। ਹੁਣ ਉਹ ਤੋਂ ਹੀ ਜਿਹੜਾ ਖਹਿੜਾ ਛਡਾਉਣਾ ਹੈਗਾ, ਇਸੇ ਕਰਕੇ ਖਹਿੜਾ ਛਡਾਉਣ ਦੇ ਲਈ ਕਿਹਾ ਹੈ ਕਿ ਮਨ ਧੋਵੋ ਸ਼ਬਦ ਲਾਗੋ ਹਰਿ ਸਿਉ ਰਹੋ ਚਿਤ ਲਾਏ। ਜੇ ਮਨ ਨੂੰ ਧੋਣਾ ਹੈਗਾ ਤੇ ਸ਼ਬਦ ਨਾਲ ਲੱਗਣਾ ਪਵੇਗਾ ਤੇ ਹੁਕਮ ਦੇ ਵਿੱਚ ਚੱਲਣਾ ਪਵੇਗਾ। ਇਸ ਤਰ੍ਹਾਂ ਜੇ ਕਰਾਂਗੇ ਤਾਂ ਇਹ ਜਿਹੜਾ ਹੈਗਾ ਤਮੋ ਗੁਣ ਹੈਗਾ, ਫਿਰ ਇਹ ਤਮੋ ਗੁਣ ਪਹਿਲਾਂ ਤਾਂ ਰਜੋ ਗੁਣ ਦੇ ਵਿੱਚ ਬਦਲ ਜਾਂਦਾ ਹੈਗਾ। ਪਹਿਲਾਂ ਤਮੋ ਗੁਣ ਤਾਂ ਬਿਲਕੁਲ ਆਲਸੀ ਹੁੰਦਾ, ਫਿਰ ਰਜੋ ਗੁਣ ਵਿੱਚ ਥੋੜ੍ਹਾ ਜਿਹਾ ਸੋਚਦਾ ਵੀ ਆਪਾਂ ਨੂੰ ਸੰਸਾਰ ਵਿੱਚ ਆਏ ਤਾਂ ਕੋਈ ਸੱਚ ਨੂੰ ਸਮਝਣਾ ਵੀ ਚਾਹੀਦਾ ਹੈਗਾ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਸੱਚ ਨੂੰ ਸਮਝਦਾ ਹੈਗਾ ਤੇ ਫਿਰ ਇਹਨੂੰ ਪਤਾ ਲੱਗਦਾ ਕਿ ਹੰਕਾਰ ਵੀ ਕੋਈ ਚੀਜ਼ ਹੈਗੀ ਹੈ, ਕਿਉਂਕਿ ਹਉਮੈ ਬੂਝੇ ਤਾਂ ਦਰ ਸੂਝੇ, ਗਿਆਨ ਵੀ ਹੋਣਾ ਕਤ ਕਤ ਰੂਝੇ। ਕਿਉਂਕਿ ਜਿੰਨਾ ਚਿਰ ਗਿਆਨ ਤੋਂ ਬਗੈਰ ਸੀ, ਗੁਰਬਾਣੀ ਦੇ ਉਪਦੇਸ਼ ਤੋਂ ਬਗੈਰ ਸੀ ਤਾਂ ਸਮਝਦਾ ਸੀ ਕਿ ਹਉਮੈ, ਮੈਨੂੰ ਤਾਂ ਹਉਮੈ ਹੈ ਹੀ ਨਹੀਂ, ਮੈਂ ਤਾਂ ਸਹੀ ਹੈਗਾ, ਜੋ ਕੁਛ ਹੋ ਰਿਹਾ ਹੈਗਾ ਉਹ ਠੀਕ ਹੈਗਾ। ਫਿਰ ਪਤਾ ਲੱਗਦਾ ਹੈਗਾ ਵੀ ਜਿੰਨਾ ਚਿਰ ਹਉਮੈ ਨਹੀਂ ਬੁੱਝਦਾ ਉਨਾ ਚਿਰ ਜਿਹੜਾ ਅਗਲਾ ਜਿਹੜਾ ਮੁਕਤੀ ਦਾ ਦੁਆਰ ਹੈਗਾ, ਮੋਖ ਦੁਆਰ ਜਿਹੜਾ ਹੈਗਾ, 10ਮ ਦੁਆਰ ਉਹਦੀ ਸਮਝ ਨਹੀਂ ਆਉਂਦੀ। ਤੇ ਜਦੋਂ ਹਉਮੈ ਨੂੰ ਬੁੱਝਦਾ ਫਿਰ ਪਤਾ ਲੱਗਦਾ ਹੈ, ਕਹਿੰਦੇ ਇੱਕ ਹੋਏ ਤਾਂ ਉਗਵੇ ਬੀਓ ਬੀਜ ਪੱਤ ਲੈ ਗਏ ਅਬ ਕੋ ਉਗਵੇ ਦਾਲ। ਜਿੰਨਾ ਚਿਰ ਦਾਲ ਰੂਪ ਹੈਗਾ ਇਹ ਮਨ ਤੇ ਚਿੱਤ ਅਲੱਗ ਹਨ ਉਹਨਾਂ ਚਿਰ ਇਹ ਦਾਲ ਹੈਗਾ। ਹੁਣ ਜਦੋਂ ਇਹ ਦਾਲ ਤੋਂ ਆਪਣਾ ਧਿਆਨ ਬਾਹਰਮੁਖੀ ਤੋਂ ਅੰਦਰ ਕਰਦਾ ਹੈ ਤਾਂ ਇਹਨੂੰ ਸਮਝ ਪੈਂਦਾ ਹੀ ਹੈ ਕਿ ਹੰਕਾਰ ਕਰਕੇ ਮੈਂ ਮੰਨਦਾ ਸੀ ਕਿ ਮੈਂ ਕੁਛ ਕਰਦਾ, ਅਸਲ ਵਿੱਚ ਕਰ ਤਾਂ ਸਕਦਾ ਨਹੀਂ ਸੀ, ਕਿਉਂਕਿ ਹਰ ਜੀਉ ਭਾਵੈ ਸੋਈ ਜੀਉ ਕਰਨ, ਭਾਈ ਮਤ ਜਾਣੂ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ ਜਰਾ ਮਰਾ ਤਾਪ, ਸਿਰਤ ਸਾਪ ਸਭ ਹਰ ਕੇ ਵਸ ਹੈ, ਕੋਈ ਲਾਗ ਸਕੇ ਨਾ ਬਿਨ ਹਰ ਕਾ ਲਾਇਆ। ਕਿ ਸਾਰਾ ਕੁਛ ਪਰਮੇਸ਼ਰ ਦੇ ਹੱਥ ਵਿੱਚ ਹੈਗਾ। ਇਹ ਜੀਵ ਆਤਮਾ ਜਿਹੜਾ ਹੈਗਾ ਇਹ ਕੁਛ ਨਹੀਂ ਕਰ ਸਕਦਾ, ਜਿਵੇਂ ਪਰਮੇਸ਼ਰ ਦਾ ਹੁਕਮ ਹੈ ਕਰਦਾ ਹੈ।
ਅਗਿਆਨਤਾ ਦੇ ਵਿੱਚ ਮੰਨਦਾ ਕਿ ਮੈਂ ਇਹ ਕਰਤਾ, ਮੈਂ ਉਹ ਕਰ ਦਿੱਤਾ। ਤੇ ਗੁਰਬਾਣੀ ਦਾ ਰਾਹ ਜਿਹੜਾ ਫਿਰ ਇਹਨੂੰ ਇਹਨਾਂ ਤਿੰਨਾਂ ਤੋਂ ਪਾਰ ਚੌਥੇ ਪਦ ਨੂੰ ਪਾਉਣ ਲਈ ਪ੍ਰੇਰਨਾ ਕਰਦਾ ਹੈ, ਜਿਸ ਦਾ ਅਸਲੀ ਜਿਹੜਾ ਅਸਰ ਹੈਗਾ ਆਨੰਦ ਹੈ, ਮੁਕਤੀ ਹੈ। ਉਹਦੇ ਨਾਲ ਇਹਦੀ ਅਵਸਥਾ ਜਿਹੜੀ ਉਹ ਚੇਂਜ ਹੁੰਦੀ ਹੈ। ਰਾਜਤਮ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁੱਖ ਪਾਇਆ, ਜਿਸ ਨੂੰ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥੇ ਮੁਕਤ ਕਰਾਈਦਾ। ਕਿਉਂਕਿ ਜਿਹੜਾ ਰਾਜਗੁਣ ਹੈਗਾ, ਤਮ ਗੁਣ, ਸਤ ਗੁਣ ਹੈਗਾ, ਇਹ ਜਿਹੜੀ ਇਹ ਮਾਇਆ ਦੀ ਛਾਇਆ ਦਾ ਗੁਣ ਹੈਗਾ, ਅਵਗੁਣ ਹੈਗੇ। ਮਾਇਆ ਦੀ ਛਾਇਆ ਦੀ ਉਹ ਕਲਾ ਵਰਤਦੀ ਹੈਗੀ ਆ, ਤੇ ਉਹਦੇ ਕਰਕੇ ਇਹ ਭੁਲੇਖੇ ਵਿੱਚ ਮੰਨਦਾ ਹੈਗਾ। ਜਿੰਨਾ ਚਿਰ ਇਹਨਾਂ ਨੂੰ ਮੰਨਦਾ ਹੈ, ਕਿਉਂਕਿ ਇਹ ਛਾਇਆ ਹੈਗੀ ਆ। ਛਾਇਆ ਛੂਛੀ ਜਗਤ ਭੁਲਾਨਾ, ਹਮ ਭੁਲਾਨੇ ਨਾਹੀਂ, ਭਗਤ ਕਬੀਰ ਜੀ ਦਾ ਵਚਨ ਹੈਗਾ। ਜਨਮ ਮਰਨ, ਜਿਹੜਾ ਜਨਮ ਮਰਨ ਦਾ ਦੁੱਖ ਹੈਗਾ, ਹਉਮੈ ਦਾ ਦੁੱਖ ਜਿਹੜਾ ਹੈਗਾ, ਇਹ ਜਿੰਨਾ ਚਿਰ ਇਹਨਾਂ ਤਿੰਨਾਂ ਅਵਗੁਣਾਂ ਨੂੰ ਗੁਣ ਮੰਨਦਾ ਹੈ, ਹਉਮੈ ਦੇ ਦੁੱਖ ਹੋਣ ਕਰਕੇ ਜਨਮ ਮਰਨ ਵਿੱਚ ਫਸਿਆ ਰਹਿੰਦਾ ਹੈ। ਪਰ ਜੇ ਤੇ ਪਰਮੇਸ਼ਰ ਕਿਰਪਾ ਕਰਦਾ ਹੈ, ਜਿਸ ਨੂੰ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥੇ ਮੁਕਤ ਕਰਾਉਂਦਾ। ਉਹ ਫਿਰ ਚੌਥੇ ਪਦ ਵਿੱਚ ਗੁਰਬਾਣੀ ਦਾ ਜੇ ਸੁਣ ਲੈਂਦਾ ਹੈ ਸਹੀ, ਫਿਰ ਉਹਨੂੰ ਮੰਨਦਾ ਹੈ, ਫਿਰ ਉਹਨੂੰ ਆਪਣੇ ਮਨ 'ਤੇ ਲਾਗੂ ਕਰਦਾ ਹੈ, ਅਤੇ ਉਹ ਫਿਰ ਗੁਰਮੁਖ ਬਣ ਜਾਂਦਾ ਹੈ, ਅਤੇ ਫਿਰ ਉਹ ਹੁਕਮ ਵਿੱਚ ਚੱਲਦਾ ਹੈ। ਇਸ ਤਰ੍ਹਾਂ ਉਹ ਫਿਰ ਚੌਥੇ ਪਦ ਵਿੱਚ ਚਲਾ ਜਾਂਦਾ ਹੈ। ਜਿਹੜਾ ਚੌਥੇ ਪਦ ਚੱਲ ਜਾਂਦਾ ਉਹ ਫਿਰ ਮੁਕਤ ਹੋ ਜਾਂਦਾ ਹੈ। ਪਰ ਉਹ ਤਾਂ ਮੁਕਤੀ ਤੋਂ ਵੀ ਅੱਗੇ ਕਹਿੰਦੇ ਮੁਕਤ ਬਪੜੀ ਵੀ ਗਿਆਨੀ ਤਿਆਗੇ। ਫਿਰ ਉਹ ਮੁਕਤੀ ਤੋਂ ਵੀ ਗਾਂਹ ਚਲੇ ਜਾਂਦਾ, ਉਹ ਮੁਕਤੀ ਨੂੰ ਵੀ ਤਿਆਗ ਦਿੰਦਾ, ਉਹ ਪਰਮੇਸ਼ਰ ਦੇ ਭਾਣੇ ਵਿੱਚ ਚੱਲਦਾ ਹੈ, ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ ਹੈ। ਤ੍ਰਿਤੀਆ ਤ੍ਰੈ ਗੁਣ ਵੇਖੇ ਫਲ, ਕਬ ਉੱਤਮ ਕਬ ਨੀਚ, ਨਰਕ ਸੁਰਗ ਭ੍ਰਮ ਤੋਂ ਘਣੋ, ਸਦਾ ਸੰਘਾਰੇ ਮੀਚ, ਹਾਰਕ ਸੋਗ ਸਹਿਸਾ ਸੰਸਾਰ, ਹਉ ਹਉ ਕਰਤ ਬਿਹਾਏ, ਜਿਨੀ ਕੀਏ ਤਿਸੇ ਨ ਜਾਣਨੀ, ਚਿਤਵੈ ਅਨਕ ਅਪਾਏ, ਆਦ ਵਿਆਦ ਅਪਾਦ ਰਸ, ਕਬੂ ਨ ਟੂਟੈ ਤਾਪ, ਪਾਰ ਬ੍ਰਹਮ ਪੂਰਨ ਧਨੀ, ਨ ਬੂਝੇ ਪ੍ਰਤਾਪ, ਮੋਹ ਭਰਮ ਬੂਢਤ ਘਣੋ, ਮਹਾ ਨਰਕ ਮੈਂ ਵਾਸ, ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਤੇਰੀ ਆਸ। ਸਤਿਗੁਰ ਜੀ ਉਪਦੇਸ਼ ਕਰਦੇ ਹਨ, ਜਿਹੜੇ ਤ੍ਰਿਤੀਆ ਤੀਜੇ ਨੰਬਰ ਦੇ ਜਿਹੜੇ ਤਿੰਨ ਗੁਣ ਹੈਗੇ, ਵੇਖੇ ਦੇ ਫਲ ਹੈਗੇ, ਮਾਇਆ ਦੇ ਫਲ ਹੈਗੇ ਆ। ਇਹਦੇ ਵਿੱਚ ਕਦੀ ਇਹ ਆਪਣੇ ਆਪ ਨੂੰ ਉੱਤਮ ਸਮਝ ਲੈਂਦਾ, ਕਦੀ ਨੀਚ ਸਮਝ ਲੈਂਦਾ ਹੈ। ਪਰ ਜਿਹੜਾ ਗੁਰਮੁਖ ਹੁੰਦਾ ਹੈ ਉਹ ਉੱਤਮ, ਜਿਹੜਾ ਹੁਕਮ ਵਿੱਚ ਚੱਲਣ ਨੂੰ ਉੱਤਮ ਸਮਝਦਾ ਹੈਗਾ, ਅਤੇ ਹੁਕਮ ਦੇ ਜਾਂ ਆਪਣੇ ਮਨ ਦੀ ਮਰਜ਼ੀ ਪਿੱਛੇ ਚੱਲਣ ਨੂੰ ਉਹ ਨੀਚ ਸਮਝਦਾ ਹੈਗਾ। ਕਿਉਂਕਿ ਹੁਣ ਜਿੰਨਾ ਚਿਰ ਇਹ ਤ੍ਰੈ ਗੁਣ ਹੈਗੇ ਆ, ਤ੍ਰੈ ਗੁਣਾਂ ਨੂੰ ਸਹੀ ਮੰਨਦਾ ਹੈਗਾ, ਅਤੇ ਨਰਕ ਸੁਰਗ ਵਿੱਚ ਭਰਮਦਾ ਰਹਿੰਦਾ ਹੈ, ਅਤੇ ਇਸ ਕਰਕੇ ਨਰਕ ਸੁਰਗ ਵਿੱਚ ਭਰਮਣ ਦੇ ਕਰਕੇ ਇਹ ਹਮੇਸ਼ਾ ਹੀ ਇਹਦਾ ਕੰਮ ਅਧੂਰਾ ਰਹਿ ਜਾਂਦਾ ਹੈ। ਅਤੇ ਇਹਦੇ ਅੰਦਰ ਹਰਖ ਵੀ ਰਹਿੰਦਾ ਹੈ, ਸੋਗ ਵੀ ਰਹਿੰਦਾ, ਸਹਿਸਾ ਜਿਹੜਾ ਰਹਿੰਦਾ ਹੈ ਕਿ ਸੰਸਾਰ ਪਤਾ ਨਹੀਂ ਕਿਹੜੇ ਵੇਲੇ ਛੱਡਣਾ ਪੈ ਜਾਣਾ ਹੈਗਾ। ਇਸ ਕਰਕੇ ਹੋਂ ਹੋਂ ਕਰਤੇ ਬਿਹਾਏ, ਮੈਂ ਕਰਦਾ ਇਹਦਾ ਸਮਾਂ ਨਿਕਲ ਜਾਂਦਾ ਹੈ। ਜਿਨ੍ਹਾਂ ਨੇ ਇਹਨੂੰ ਕੀਤਾ ਹੈਗਾ ਉਹਨੂੰ ਜਾਣਦਾ ਨਹੀਂ ਹੈਗਾ, ਅਤੇ ਹਮੇਸ਼ਾ ਹੀ ਇਹ ਮੌਤ ਨੂੰ ਟਾਲਣ ਦਾ ਭਾਵ, ਆਪਣੇ ਸਰੀਰ ਨੂੰ ਜੇ ਕੋਈ ਰੋਗ ਲੱਗ ਜਾਂਦਾ ਹੈ ਉਹਦਾ ਇਲਾਜ ਕਰਾ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈਗਾ। ਆਦ ਵਿਆਦ ਅਪਾਦ ਰਸ, ਹੁਣ ਕਦੀ ਆਦਿ, ਪਹਿਲਾਂ ਤਾਂ ਆਦਿ ਕੀ ਹੈ, ਭਰਮ ਦੇ ਕਰਕੇ ਇਹਦਾ ਜਨਮ ਹੋਇਆ ਹੈ। ਹੁਣ ਵਿਆਧੀ ਇੱਥੇ ਹਉਮੈ ਪੈਦਾ ਹੋ ਗਈ, ਹਉਮੈ ਦੇ ਨਾਲ ਫਿਰ ਅੱਗੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੈਦਾ ਹੋ ਗਏ। ਇਸ ਤਰ੍ਹਾਂ ਵਿਆਧ ਹੋ ਗਈ। ਵਿਆਹ ਤੋਂ ਬਾਅਦ ਜਦੋਂ ਸਰੀਰ ਲੈ ਲੈਂਦਾ ਹੈਗਾ, ਸਰੀਰ ਲੈ ਕੇ ਹੋਰ ਸੰਸਾਰ ਵਿੱਚੋਂ ਇੱਧਰੋਂ ਗੱਲਾਂ ਸੁਣ ਕੇ ਉਹਨਾਂ ਨੂੰ ਸੱਚ ਮੰਨ ਲੈਂਦਾ ਹੈ, ਉਹਦੇ ਨਾਲ ਉਪਾਧੀ ਹੋ ਜਾਂਦੀ ਹੈ। ਅਤੇ ਇਸ ਤਰ੍ਹਾਂ ਇਹ ਜਿਹੜੇ ਇਹਨਾਂ ਦੇ ਨਾਲ ਹੋਰ ਸੰਸਾਰੀ ਰਸਾਂ ਵਿੱਚ ਫਸੇ ਹੋਣ ਕਰਕੇ ਇਹਦੇ ਜਿਹੜੇ ਤਿੰਨੇ ਤਾਪ ਹੈਗੇ ਆ ਨਾ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਹੁਣ ਦੁੱਖ ਹੰਤਾ ਜਿਹੜਾ ਦੁੱਖਾਂ ਨੂੰ ਦੂਰ ਕਰਨ ਵਾਲਾ ਹੁਕਮ ਹੈ, ਉਹਦੀ ਇਹਨੂੰ ਸਮਝ ਨਹੀਂ ਹੁੰਦੀ। ਇਸ ਕਰਕੇ ਇਹ ਆਦਿ ਵਿਆਧੀ ਉਪਾਧੀ ਵਿੱਚ ਫਸਿਆ, ਰਸਾਂ ਕਸਾਂ ਵਿੱਚ ਫਸਿਆ, ਤਿੰਨਾਂ ਤਾਪਾਂ ਦੇ ਵਿੱਚ ਇਹ ਫਸਿਆ ਰਹਿੰਦਾ ਹੈ। ਪਾਰ ਬ੍ਰਹਮ ਪੂਰਨ ਧਨੀ, ਨ ਬੂਝੇ ਪ੍ਰਤਾਪ, ਮੋਹ ਭਰਮ ਬੂਢਤ ਘਣੋ, ਮਹਾ ਨਰਕ ਮੈਂ ਵਾਸ, ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਤੇਰੀ ਆਸ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਪਾਰ ਬ੍ਰਹਮ ਪਰਮੇਸ਼ਰ ਹੈਗਾ, ਪੂਰਨ ਧਨੀ ਹੈਗਾ, ਉਹਦੇ ਕੋਲ ਸਾਰੇ ਮਸਲਿਆਂ ਦਾ ਹੱਲ ਹੈ। ਉਹਦੇ ਪ੍ਰਤਾਪ ਨੂੰ ਇਹ ਬੁੱਝਦਾ ਨਹੀਂ ਹੈ ਜਿੰਨਾ ਚਿਰ ਇਹ ਤਿੰਨਾਂ ਅਵਗੁਣਾਂ ਵਿੱਚ ਫਸਿਆ ਹੈਗਾ। ਅਤੇ ਹੁਣ ਤਿੰਨਾਂ ਅਵਗੁਣਾਂ ਦੇ ਕਰਕੇ ਮੋਹ ਦੇ ਵਿੱਚ, ਭਰਮ ਦੇ ਵਿੱਚ ਇਹ ਡੁੱਬ ਰਿਹਾ ਹੈਗਾ।
ਤੇ ਕਦੀ ਨਰਕ ਵਿੱਚ ਮਹਾ ਨਰਕ, ਹੁਣ ਜਿਹੜਾ ਇਹਨੂੰ ਕੁੰਭੀ ਨਰਕ ਵੀ, ਜਿਹੜਾ ਕਲਯੁਗ ਇਹਨੂੰ ਕੁੰਭੀ ਨਰਕ ਵੀ ਕਹਿੰਦੇ ਹਨ। ਇਹ ਮਹਾ ਨਰਕ ਹੈ, ਇਹਦੇ ਵਿੱਚ ਇਹਦਾ ਵਾਸ ਹੈਗਾ, ਇਹਦੇ ਵਿੱਚ ਇਹ ਦੁਖੀ ਹੁੰਦਾ ਰਹਿੰਦਾ ਹੈ। ਨਾਨਕ ਨੂੰ ਤੇਰੇ ਤੇ ਆਸ ਹੈਗੀ ਆ ਕਿ ਤੂੰ ਸਾਨੂੰ ਕਿਰਪਾ ਕਰਕੇ ਰੱਖ ਸਕਦਾ ਹੈ, ਇਸ ਕਰਕੇ ਸਾਨੂੰ ਕਿਰਪਾ ਕਰਕੇ ਰੱਖ ਲਿਓ। ਇਸ ਕਰਕੇ ਜਿਹੜੇ ਵੀ ਜੀਵ ਆਤਮਾ ਆਪਾਂ ਤੇ ਹੈਗੀਆਂ ਹਨ, ਆਪਾਂ ਨੂੰ ਪਰਮੇਸ਼ਰ ਦੇ ਹੁਕਮ ਵਿੱਚ, ਭਾਣੇ ਵਿੱਚ ਚੱਲਣਾ ਚਾਹੀਦਾ ਹੈ। ਉਹਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਜਿਹੜਾ ਆਪਣਾ ਮੂਲ ਹੈਗਾ ਉਹ ਅੱਗੇ ਹੁਕਮ ਵਿੱਚ ਚੱਲਦਾ ਹੈ। ਆਪਾਂ ਸਭ ਤੋਂ ਪਹਿਲਾਂ ਆਪਣੇ ਮੂਲ ਨਾਲ ਮਿਲਣਾ ਹੈ, ਉਹਨੂੰ ਸਮਝਣਾ ਹੈ। ਜਿਹੜਾ ਉਹਨੂੰ ਸਮਝ ਲੈਂਦਾ ਹੈ, ਉਹਦੇ ਨਾਲ ਜੁੜ ਜਾਂਦਾ ਹੈ, ਪਰਮੇਸ਼ਰ ਦੇ ਹੁਕਮ ਵਿੱਚ ਚੱਲਦਾ ਹੈ, ਉਹ ਪਹਿਲਾਂ ਹੀ ਹੁਕਮੀ ਬੰਦਾ ਹੈ। ਫਿਰ ਉਹ ਜਿਹੜਾ ਅੱਗੇ ਸ਼ਬਦ ਨਾਲ ਉਹਨੇ ਜੁੜਨਾ ਹੈ, ਜਿਹੜਾ ਆਪਣਾ ਮੂਲ ਹੈਗਾ। ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ, ਜਿਹੜਾ ਸ਼ਬਦ ਵਿੱਚ ਸਮਾ ਜਾਂਦਾ ਹੈਗਾ, ਉਹ ਅਵਸਥਾ ਜਿਹੜੀ ਉਹ ਚੌਥੇ ਪਦ ਵਾਲੀ ਹੈਗੀ, ਉਹ ਹੀ ਸਾਰਿਆਂ ਨੇ ਹਾਸਿਲ ਕਰਨੀ ਹੈ ਜਾਂ ਉਸੇ ਅਵਸਥਾ ਨੂੰ ਪਹੁੰਚਣਾ ਹੈਗਾ। ਜਿਹੜਾ ਸੰਸਾਰ ਵਿੱਚ ਇੱਥੇ ਜੀਵ ਹੈਗਾ, ਜਿਹੜਾ ਬਾਲ, ਜਵਾਨੀ ਔਰ ਬਿਰਧ ਫੁਨ, 3 ਅਵਸਥਾ ਜਾਣ। ਬਾਲ ਹੈਗਾ ਜਦੋਂ ਜਿਹੜਾ ਬੱਚੇ ਦਾ ਸਰੀਰ ਛੋਟਾ ਹੁੰਦਾ, ਉਹਨੂੰ ਬਾਲ ਕਹਿੰਦੇ ਆ। ਫਿਰ ਬਾਅਦ 'ਚ ਜਵਾਨੀ ਆ ਜਾਂਦੀ ਹੈ, ਉਸ ਤੋਂ ਬਾਅਦ ਬੁਢਾਪਾ ਆ ਜਾਂਦਾ। ਇਹ ਫਿਜ਼ੀਕਲ ਬਾਡੀ ਦੀ ਚੇਂਜਸ ਹੈਗੀਆਂ। ਆਤਮਾ ਵਿੱਚ ਜਿਹੜੀ ਚੇਂਜ ਉਦੋਂ ਆਉਂਦੀ ਹੈ ਜਦੋਂ ਗੁਰਬਾਣੀ ਦੇ ਉਪਦੇਸ਼ ਨੂੰ ਆਪਾਂ ਸੁਣਦੇ ਹਾਂ, ਮੰਨਦੇ ਹਾਂ, ਉਹਦੇ ਅਨੁਸਾਰ ਚੱਲਦੇ ਹਾਂ, ਅਤੇ ਫਿਰ ਉਹਦੇ ਨਾਲ ਆਪਣਾ ਜਿਹੜਾ ਮਾਨਸਿਕ ਜਿਹੜੀ ਸਥਿਤੀ ਹੈ ਉਹ ਚੇਂਜ ਹੁੰਦੀ ਹੈ। ਹੋਰ ਕਿਸੇ ਤਰੀਕੇ ਨਾਲ ਚੇਂਜ ਨਹੀਂ ਹੁੰਦੀ, ਤਾਂ ਨਾ ਹੀ ਹੋ ਸਕਦੀ ਹੈ। ਅਤੇ ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਆਪਣਾ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।